ਧਾਰੀਵਾਲ ਰੇਲਵੇ ਲਾਈਨ ਨਜ਼ਦੀਕ ਖੇਤਾਂ ਦੇ ਵਿੱਚ ਇੱਕ 24 ਸਾਲਾ ਨੌਜਵਾਨ ਦਾ ਖੂਨ ਦੇ ਨਾਲ ਲੱਥਪੱਥ ਮ੍ਰਿਤਕ ਸਰੀਰ ਮਿਲਣ ਨਾਲ ਇਲਾਕੇ ਦੇ ਅੰਦਰ ਦਹਿਸ਼ਤ ਦਾ ਮਾਹੌਲ ਬਣ ਗਿਆ। ਮ੍ਰਿਤਕ ਦੀ ਪਹਿਚਾਣ ਚਾਂਦ ਮਸੀਹ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਿਸੇ ਦੇ ਨਾਲ ਸ਼ਟਰਿੰਗ ਦਾ ਕੰਮ ਕਰਦਾ ਸੀ ਅਤੇ ਉਹਨਾਂ ਦੇ ਨਾਲ ਹੀ ਗਿਆ ਸੀ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਪੁਲ ਕਿਹਦੇ ਨਾਲ ਆਇਆ ਸਵੇਰੇ ਘਰੋਂ? ਪ੍ਰਕਾਸ਼ ਦੇ ਮੁੰਡੇ ਨਾਲ, ਜਵਾਈ ਨਾਲ, ਪ੍ਰਕਾਸ਼ ਦੇ ਜਵਾਈ ਨਾਲ ਜੀ। ਦੱਸ ਦਿਓ, ਇੱਕ ਨੌਜਵਾਨ ਸੱਟਾਂ ਲੱਗੀਆਂ ਮਿਲਿਆ ਵਾ ਇੱਥੇ ਪੁਰਾਣੇ ਧਾਰੀ ਵੱਲ ਕੀ? ਤੁਹਾਨੂੰ ਇੱਕ ਸੂਚਨਾ ਮਿਲੀ ਹੈ ਥਾਣੇ ਤਲਾਕ ਜੀ ਕਿਸੇ ਨੇ ਫੋਨ 'ਤੇ ਕਿ ਇੱਕ ਲੜਕਾ ਹੈ ਜਿਹੜਾ 24 ਸਾਲ ਉਮਰ ਹੈ ਅਤੇ ਰੇਲਵੇ ਲਾਈਨ ਦੇ ਲਾਗੇ ਪੁਰਾਣੇ ਧਾਰੀ ਵੱਲ 'ਚ ਉਹ ਡਿੱਗਿਆ ਪਿਆ ਸੀ ਅਤੇ ਜਿਹਦੇ ਅਸੀਂ ਆ ਕੇ ਅਤੇ ਮੌਕੇ 'ਤੇ ਵੇਖਿਆ ਉਹਦੇ ਥੋੜ੍ਹੀ ਸੱਟਾਂ ਲੱਗੀਆਂ ਅਤੇ ਐਂਬੂਲੈਂਸ ਦਾ ਪ੍ਰਬੰਧ ਕਰਕੇ ਅਤੇ ਮੈਂ ਹੌਸਪੀਟਲ ਪਹੁੰਚਾਇਆ। ਬਾਕੀ ਅਗਲੀ ਕਾਰਵਾਈ ਵੇਖਣਾ, ਅੱਗੇ ਜਾ ਕੇ ਵੇਖਣਾ ਵੀ ਕੀ ਕਰਵਾਉਂਦੇ। ਪਰਿਵਾਰਕ ਮੈਂਬਰ ਦੱਸਦੇ ਆ ਕਿ ਕਿੰਨੇ ਲਿਆਂਦਾ, ਕੀ ਕੀਤਾ ਜੀ? ਪਰਿਵਾਰਕ ਮੈਂਬਰ ਕਹਿੰਦੇ ਵੀ ਇਹ ਕੰਮ ਕਰਦਾ ਜੀ ਸਟਰਿੰਗ ਦਾ ਜੀ ਅਤੇ ਸਾਨੂੰ ਤਾਂ ਹੁਣੇ ਉਹਨਾਂ ਨੂੰ ਵੀ ਹੁਣੇ ਪਤਾ ਲੱਗਾ। ਬਾਕੀ ਉਹ ਸਦਮੇ 'ਚ ਹੀ ਉਹਨਾਂ ਨੇ ਕਲੀਅਰ ਦੱਸਿਆ ਨਹੀਂ ਸਾਰਾ ਕੁਛ ਵੀ ਇਹਨਾਂ ਕਿੰਨੇ ਵਜੇ ਘਰੋਂ ਉਹਨਾਂ ਦੀ ਗਿਆ ਆ ਅਤੇ ਕਿੱਥੇ ਕੰਮ ਕਰਦਾ ਸੀ, ਉਹ ਫਿਰ ਸਾਰਾ ਪੁੱਛ ਕੇ ਵੈਰੀਫਾਈ ਕਰਕੇ ਅਤੇ ਅੱਗੇ ਕਲੀਅਰ ਕੀਤਾ ਜਾਏ। ਹਮਾਰੇ ਕੋਚਿੰਗ ਇੰਸਟੀਟਿਊਟ ਮੇ ਬੋਥ ਸਕੂਲਿੰਗ ਐਂਡ ਕੋਚਿੰਗ ਫੈਸਿਲਿਟੀ ਕੋ ਲੇਂਗੇ, ਉਨਕੋ ਕੋਈ ਵੀ ਐਕਸਟਰਾ ਟਿਊਸ਼ਨ ਜਾਂ ਕੋਚਿੰਗ ਲੈਣੇ ਕੀ ਜ਼ਰੂਰਤ ਨਹੀਂ ਪੜੇਗੀ। ਉਨਕਾ ਸਮੇ ਔਰ ਉਨਕਾ ਪੈਸਾ ਦੋਨੋਂ ਹਮਾਰੇ ਸਾਥ ਐਡਮਿਸ਼ਨ ਲੈਣੇ ਪੇ ਬਚ ਸਕਤਾ ਹੈ।